ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਰਾਜ ਸੰਧੂ ਫਾਰਮਿੰਗ ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜਿਟ ਹੈਗੀ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨ ਤਾਰਨ ਸਾਹਿਬ ਪਹੁੰਚੇ ਹਾਂ, ਬਾਈ ਦਲੇਰ ਸਿੰਘ ਬਾੜ ਦੇ ਕੋਲ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਚਾਰ ਮੱਝਾਂ ਆਪਾਂ ਤੁਹਾਨੂੰ ਦਿਖਾਵਾਂਗੇ। ਚਾਰੇ ਮੱਝਾਂ ਜਿਹੜੀਆਂ ਦੋਸਤੋ, ਕੁਝ ਕੁ ਇੱਕ ਦੋ ਜਿਹੜੀਆਂ ਮੱਝਾਂ ਦੋਸਤੋ ਇੱਕ ਮੱਝ ਦੇ ਨਾਲ ਜਿਹੜਾ ਬੱਚਾ ਹੋਵੇਗਾ, ਬਾਕੀ ਬਿਨ ਬੱਚੇ ਤੋਂ ਮੱਝਾਂ ਨੇ, ਠੀਕ ਆ। ਰੇਟ ਭਾਅ ਪੜਤਾ ਕੀ ਥੱਲੇ ਮਿਲਕ ਰਿਕਾਰਡ ਆ ਦੁੱਧ ਦਾ, ਉਹ ਪੂਰੀ ਗੱਲ ਆਪਾਂ ਭਾਅ ਜੀ ਦਲੇਰ ਬਾੜ ਦੇ ਨਾਲ ਗੱਲਬਾਤ ਕਰਾਂਗੇ ਹਰ ਵਾਰ ਦੀ ਤਰ੍ਹਾਂ। ਅਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ, ਠੀਕ ਆ। ਕਈ ਵੀਰ ਸਕਿੱਪ ਕਰ ਦਿੰਦੇ ਹੋ, ਪੂਰੀ ਜਾਣਕਾਰੀ ਜਿਹੜੀ ਆ ਉਹ ਇਸ ਵੀਡੀਓ ਦੇ ਵਿੱਚ ਹੁੰਦੀ ਆ। ਸੋ ਵੀਡੀਓ ਨੂੰ ਜਿਹੜਾ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ, ਤਾਂ ਜੋ ਪੂਰੀ ਇਨਫੋਰਮੇਸ਼ਨ ਹੁੰਦੀ ਆ ਤੁਹਾਨੂੰ ਮਿਲ ਸਕੇ। ਨੀਲੀ ਰਾਵੀ ਦੇ ਅੱਜ ਜਿਹੜੇ ਦੋਸਤੋ ਨਗ ਸਾਰੇ ਹੋਣਗੇ, ਕੁਝ ਕੁ ਨੀਲੀ ਦੀਆਂ ਮੱਝਾਂ ਹੋਣਗੀਆਂ, ਕੁਝ ਕੁ ਨੀਲੀ ਰਾਵੀ ਦੇ ਪਸ਼ੂ ਹੋਣਗੇ। ਬਾਕੀ ਹੁਣ ਪੂਰੀ ਮੌਕੇ ਦੀ ਗੱਲਬਾਤ ਜਿਹੜੀ ਆ ਇਨਫੋਰਮੇਸ਼ਨ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਹੜੇ ਕਿਸਾਨ ਵੀਰ ਨੂੰ, ਫਾਰਮਰ ਵੀਰ ਨੂੰ ਚੀਜ਼ ਪਸੰਦ ਆਊਗੀ, ਰਕਮ ਖਰਚ ਕਰਨੀ ਆ, ਤੁਸੀਂ ਇੱਕ ਟਾਈਮ ਦੀ ਦੋ ਟਾਈਮ ਦੀ ਚੁਆਈ ਕਰ ਸਕਦੇ ਹੋ। ਔਨਲਾਈਨ ਮੰਗਾਉਣੀ ਆ, ਤੁਸੀਂ ਵੀਡੀਓ ਕਾਲ 'ਤੇ ਜਿਹੜੀ ਆ ਦੋਸਤੋ ਚੁਆਈ ਦੇਖ ਸਕਦੇ ਹੋ। ਬਾਕੀ ਗੱਲਾਂ ਬਾਤਾਂ ਜਿਹੜੀਆਂ ਆਪਾਂ ਕਰਦੇ ਹਾਂ ਭਾਅ ਜੀ ਦਲੇਰ ਬਾੜ ਦੇ ਨਾਲ। ਅੱਜ ਦੋਸਤੋ 19 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, 5 ਵਜੇ ਦਾ ਜਿਹੜਾ ਸਮਾਂ ਹੈਗਾ, ਸ਼ਾਮ ਦੇ 5 ਵਜੇ ਦਾ ਸਮਾਂ। ਕੱਲ੍ਹ ਨੂੰ 20 ਮਈ ਨੂੰ ਆਪਾਂ ਮੋਰਨਿੰਗ 6 ਵਜੇ ਵੀਡੀਓ ਅਪਲੋਡ ਕਰਾਂਗੇ ਦੋਸਤੋ। ਸੋ ਤੁਸੀਂ ਕੱਲ੍ਹ 20 ਮਈ ਨੂੰ 6 ਵਜੇ ਜਿਹੜੀ ਦੋਸਤੋ ਵੀਡੀਓ ਦੇਖ ਸਕਦੇ ਹੋ, ਠੀਕ ਹੈ ਜੀ। ਹੁਣ ਦਾ ਟਾਈਮ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਓ, ਠੀਕ ਹੈ ਜੀ, 5:15 ਦਾ ਜਿਹੜਾ ਸਮਾਂ, ਠੀਕ ਹੈ ਜੀ। ਆ ਜਾਓ ਭਾਅ ਜੀ, ਠੀਕ ਆ। ਸਭ ਤੋਂ ਪਹਿਲਾਂ ਭਾਅ ਜੀ ਦਲੇਰ ਬਾੜ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਮੇਰੇ ਲੋਕ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜਿੰਨੇ ਮੇਰੇ ਭਰਾ ਵੀਡੀਓ ਵੇਖਦੇ ਮੇਰੇ ਲੋਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ ਭਾਅ ਜੀ, ਚੜ੍ਹਦੀ ਕਲਾ ਜੀ, ਬਹੁਤ ਵਧੀਆ ਚਾਹੀਦੇ। ਅੱਛਾ ਭਾਅ ਜੀ ਦਲੇਰ ਬਾੜ ਜੀ, ਅੱਜ 4 ਪਸ਼ੂ ਆਪਣੇ ਕੋਲ ਆ ਕੇ, ਨੀਲੀ ਰਾਵੀ, ਨੀਲੀ ਰਾਵੀ ਹੋ ਗਈ, 4 ਆ ਤੇ ਇੱਕ ਦਾ ਬੱਚਾ ਹੈਗਾ ਤੇ ਇੱਕ ਗੱਭਣਿਆਂ ਵਿੱਚ। ਅੱਛਾ, ਤੇ ਦੋ ਨੇੜੇ ਨੇੜੇ ਦੀਆਂ ਸੂਈਆਂ ਹੈ। ਅੱਛਾ, ਦੁੱਧ ਦਾ ਚੰਗਾ ਥੱਲੇ ਆ ਨੀਲੀ ਰਾਵੀ ਦੀ ਗੱਭਣਾ ਜੀ? ਹਾਂ, ਇਹ ਹੈਗੀ ਜੇ 4 ਮਹੀਨਿਆਂ ਦੀ ਗੱਭਣ ਜੇ। ਹਾਂ, ਤੇ 10 ਲੀਟਰ ਦੁੱਧ ਜੇ ਥੱਲੇ, 10 ਲੀਟਰ ਦੁੱਧ। ਹਾਂ ਠੀਕ ਆ। ਸੋ ਅੱਜ ਦੋਸਤੋ ਇਸੇ ਤਰ੍ਹਾਂ ਦੀਆਂ ਜਿਹੜੀਆਂ ਮੱਝਾਂ ਹੋਣਗੀਆਂ, ਠੀਕ ਆ, ਕੁਝ ਕੁ ਦੁੱਧ 'ਤੇ ਚੱਲ ਰਹੀਆਂ ਨੇ, ਤੋਕੜ ਗੱਭਣ ਤੁਸੀਂ ਮੰਨ ਸਕਦੇ, ਨੀਲੀ ਦੀ ਸੈਕਿੰਡ ਨੰਬਰ, ਦੂਜੇ ਨੰਬਰ 'ਤੇ ਦਿਖਾਵਾਂਗੇ। ਪਹਿਲੇ ਨੰਬਰ 'ਤੇ ਇੱਕ ਉੱਚੇ ਬੱਚੇ ਦੇ ਵਿੱਚ ਆ, ਕਿੰਨਾ ਕੁ ਸਮਾਂ ਸੋਈ ਆ, ਕਿੰਨਾ ਕੁ ਟਾਈਮ ਹੋ ਗਿਆ ਪੁੱਛ ਲੈਂਦੇ ਹਾਂ। ਅੱਛਾ ਭਾਅ ਜੀ, ਕੀ ਡਿਟੇਲ ਆ ਪਹਿਲੇ ਨੰਬਰ ਵਾਲੀ ਮੱਝ ਦੀ? ਇਹ ਹੈਗੀ ਜੀ ਤੀਸਰੇ ਸੂਏ ਮੱਝ ਸੋਈ ਹੈ, ਤੀਜੇ ਸੂਏ, ਮਗਰ ਇਹਦੇ 1.5 ਮਹੀਨੇ ਦੀ ਕੱਟੀ ਹੈ, ਮੰਨ ਕੇ ਚਲੋ ਘਰ ਵਾਲਿਆਂ 1.5 ਆਖਿਆ, ਆਪਾਂ ਮੰਨ ਕੇ ਚਲੋ 2 ਲਾ ਲਓ, ਭਾਵੇਂ ਕੋਈ 2 ਦਿਨ ਉੱਧਰ ਉੱਧਰ ਹੀ ਹੋ ਸਕਦੇ ਆ, ਕਿਉਂ ਆਪਾਂ ਕਿਹੜੀ ਹੱਥੀਂ ਸਵਾਈ ਆ। ਬਿਲਕੁਲ, ਕਾਰਨ ਇਹ ਵੀ ਥੱਲੇ 10 ਲੀਟਰ ਦੁੱਧ ਇਸ ਦਿਨ ਤਿਆਰ ਆ, ਤੇ ਆਪਾਂ ਔਨਲਾਈਨ ਕਿਸੇ ਵੀਰ ਨੇ ਮੰਗਾਉਣੀ ਹੋਵੇ ਤਾਂ 9 ਲੀਟਰ 'ਚ ਘੱਲਣੀ ਆ। 9 ਲੀਟਰ 'ਚ? ਹਾਂਜੀ ਠੀਕ ਆ। ਆਹ ਕੋਈ ਮੰਨ ਲਾ ਕਿਤੇ ਸਬਰ ਸੂਰ ਵਾਲਾ ਵੀਰ ਦੂਰੋਂ ਵੀ ਲੈ ਲੈਂਦਾ ਆਪਣੇ ਤੋਂ, ਦੂਰ ਹੀ ਜਾਂਦਾ ਮਾਲ ਸਾਰਾ, ਤੇ ਆਪਾਂ 9 ਲੀਟਰ 'ਚ ਭੇਜਾਂਗੇ। ਠੀਕ ਆ, ਬੱਚਾ ਕੱਟੀ ਆ ਥੱਲੇ, ਇਹਦੀ ਚਵਾਈ ਵੀ ਆਪਾਂ ਹੁਣ ਵੀ ਕਰਾ ਦੇਣੀ ਆ, ਬਾਕੀ ਆਪਣਾ ਵੀਰ ਜੇ ਕੋਈ ਇੱਥੇ ਆ ਗਏ ਚੋਵੇ ਤੇ 10 ਹੀ ਦੇ ਦੂਗੀ, ਜੇ ਦੂਰ ਕਿਸੇ ਮੰਗਾਉਣੀ ਹੈ ਤਾਂ 9 ਹੀ ਭੇਜਾਂਗੇ, ਚਵਾਈ ਦੀ ਆਪਣੀ ਤਸੱਲੀ ਹੋਊਗੀ। ਠੀਕ ਆ, ਇਹ ਰਕਮ ਦਾ ਭੂਰ ਛੱਟਣਾ ਨਾ, ਉਹ ਕੋਈ ਥਣ ਵੱਧ ਘਟਣਾ ਹੋਊਗਾ। ਠੀਕ ਆ ਭਾਈ, ਕੱਟੀ ਦੇ ਦੋਵੇਂ ਟਾਈਮ ਮਿਲਦੀ ਹੋਊਗੀ, ਕੱਟੀ ਦੇ ਦੋਨੋਂ ਟਾਈਮ, ਕਿਸੇ ਗੱਲੋਂ ਖਰਾਬ ਨਾ ਹੋਊਗੀ। ਠੀਕ ਆ, ਹਾਂਜੀ, ਤੇ ਆਹ ਖੋਲ ਕੇ ਆਪਾਂ ਜਿਹੜੀ ਦੋਸਤੋ ਤੋਰ ਕੇ ਦਿਖਾਉਣੇ ਆ ਤੁਹਾਨੂੰ, ਧਾਰਾਂ ਮਾਰ ਕੇ ਇਸ ਵੀਡੀਓ ਦੇ ਵਿੱਚ ਦਿਖਾ ਦਾਂਗੇ, ਠੀਕ ਆ। ਹਾਂ ਠੀਕ ਹੈ, ਤੋਰੀਏ ਜੀ। ਠੀਕ ਆ, ਆਹ ਬੱਚਾ ਜਿਹੜਾ ਮਗਰ ਕੱਟੀ ਆ, ਠੀਕ ਆ, ਤੇ 2 ਮਹੀਨੇ ਦਾ ਸਮਾਂ ਮੰਨ ਲਓ, ਕੋਈ ਵੀ 2.5 ਦਾ, ਕੋਈ 1.5 ਮਹੀਨਾ ਮੰਨ ਲਿਆ ਆਪਾਂ, ਆਪਣੇ ਸਾਹਮਣੇ ਘਰ ਵਾਲੇ ਜਿਹੜੀ ਜਾਂਦੇ ਸੀ। ਆਹ ਫੇਸ ਕੁਆਲਿਟੀ ਦੇਖੋ, ਮੂੰਹ ਮੱਥਾ ਨੀਲੀ ਦੀ ਮੈਂ ਦੋਸਤੋ, ਮਗਰਲੇ ਖੁਰ ਧੋਤੇ ਆ ਤੇ ਅੱਖਾਂ ਉੱਖਾਂ ਬਿੱਲੀਆਂ ਨੇ, ਬਿਲਕੁਲ ਪਤਲੀ ਜੰਮਦੀ, ਠੀਕ ਆ। ਅਗਲੇ ਪੈਰਾਂ ਦੇ ਜਵਾਬ ਆ, ਆਹ ਕਰੋ ਛੱਕ ਜੀ, ਠੀਕ ਆ। ਹੋਵੇ ਨਾ ਹੋਵੇ ਤੇ ਬਾਈ ਦਲੇਰ ਪੜ ਕਹਿੰਦਾ ਵੀ 10 ਲੀਟਰ ਆ, ਪਰ 9 ਲੀਟਰ ਦੀ ਕੋਈ ਮੰਨ ਕੇ ਤੁਸੀਂ ਜਿਹੜੀ ਆ ਗੱਲਬਾਤ ਕਰ ਸਕਦੇ ਹੋ, ਸੌਦਾ ਕਰ ਸਕਦੇ ਹੋ, ਠੀਕ ਆ। ਤੇ ਆਹ ਜਿਹੜਾ ਥਣ ਚੱਡਾ, ਆਹ ਦੇਖੋ, ਆਹ ਕਰੋ ਚੈੱਕ, ਠੀਕ ਆ। ਲੰਬਾਈ ਦੇ ਵਿੱਚ
ਬਿਲਕੁਲ ਹੱਥੀ ਚਵਾਈ ਵਾਲਾ ਖਾਣਾ ਇਹ ਸਰਾ ਕੇ ਜੇ ਦੇਖੋ ਇਹ ਤਾਂ ਮੇਰਾ ਤਾਂ ਫੜੀ ਜਾਊਗੀ ਠੀਕ ਹੈ ਜੀ ਆ ਮਗਰ ਕੱਟੀ ਹੈ ਚੱਕਾ ਜੀ ਆ ਫੀਮੇਲ ਮਗਰ ਜਿਹੜਾ ਬੱਚਾ ਹੈ ਇਹ ਵੀ ਠੰਡੀ ਹੈ ਠੀਕ ਹੈ ਦੋ ਚਾਰ ਜਿਹੜੇ ਚੱਕਰੇ ਦੇਖੋ ਠੀਕ ਹੈ ਜੀ ਇਹ ਤਾਂ ਬਾਜੂ ਜੀ ਆ ਲੋ ਇਹ ਚਵਾ ਕੇ ਖਾ ਦੇਣੇ ਦੇਖੋ ਆ ਲੋ ਹੁਣ ਭਾਂਡੇ ਚੋਗੇ ਸਾਰੇ ਠੀਕ ਹੈ ਬਾਕੀ ਧਾਰਾ ਮਾਰ ਕੇ ਦਿਖਾ ਦਿਓ ਸਾਰੇ ਥਣਾਂ ਦੀਆਂ ਇਹ ਵੀ ਬਹੁਤ ਸੀਸ ਰਾ ਗਈ ਇਤਰਾ ਇਹਦੇ ਚ ਮਾਰ ਦਨੇ ਆ ਇਤਰਾ ਹੀ ਮਾਰ ਦਿਓ ਕੋਈ ਗੱਲ ਨਹੀਂ ਇਹ ਦੇਖੋ ਕੋਈ ਬੱਚਾ ਹੋਣਾ ਛੱਡੋ ਆ ਲੋ ਜੀ ਤਸੱਲੀ ਕਰਾਉਣ ਵਾਲੀ ਮੱਝ ਹੈ ਜੀ ਆ ਵੇਖੋ ਠੰਡੀ ਧੀਰੀ ਆ ਦੋਸਤੋ ਵੀ ਆ ਮਗਰਲੇ ਥਣਾਂ ਦੀ ਵੇਖੋ ਚਵਾਈ ਬੱਚਾ ਹੋਣੀ ਚ ਕੋਈ ਛੱਡਿਆ ਆ ਲਓ ਜੀ ਠੀਕ ਹੈ ਜੀ ਓਕੇ ਬਾਕੀ ਜਿਹੜੀ ਆ ਦੋਸਤੋ ਖਾਣਾ ਦੀ ਧਾਰਾਂ ਦੀ ਬਿਲਕੁਲ ਤਸੱਲੀ ਨਾਲ ਵੀਰ ਨੇ ਬਰਾਤੀ ਆ ਤੇ ਪੂਰੀ ਤਸੱਲੀ ਆ ਤੇ ਵੇਖੋ ਹੁਣ ਪਸੰਦ ਨਹੀਂ ਆ ਰਹੀ ਠੀਕ ਕਿਸੇ ਪੱਖੋਂ ਰਾਜਵੀਰ ਕਿਸੇ ਪੱਖੋਂ ਵੀ ਲਾਮਾ ਨਹੀਂ ਲੈਣਾ ਚਾਹੁੰਦੇ ਆਪਾਂ ਬਿਲਕੁਲ ਆਪਣੀ ਦੁਕਾਨਦਾਰੀ ਆਪਾਂ ਸਦਾ ਜਾਇਜ਼ ਕਮਾਈ ਕਰਨੀ ਆ ਜਾਇਜ਼ ਕਮਾਈ ਨਾਲ ਹੀ ਡੰਗਰ ਦਿੰਦੇ ਹਰ ਇੱਕ ਵੀਡੀਓ ਦੇ ਨਾਲ ਆਪਣਾ ਹਰ ਇੱਕ ਵੀਰਾਂ ਨਾਲੋਂ ਚਲੋ ਆਪਾਂ ਕਿਸੇ ਦੀ ਸੋਭਾ ਨਹੀਂ ਕਿਸੇ ਦੀ ਮਾੜੀ ਨਹੀਂ ਕਰਦੇ ਵੀ ਹਰ ਇੱਕ ਵੀਡੀਓ 'ਚ ਆਪਣਾ ਹਰ ਇੱਕ ਬੰਦੇ ਨਾਲ ਵੀ ਹਰ ਇਨਸਾਨ ਆ 5,000 ਦਾ 5 ਤੋਂ ਲੈ ਕੇ 7,000 ਡੰਗਰ ਸੋਲਾ ਆਊਗਾ ਜਿਹੋ ਜਿਹਾ ਡੰਗਰ ਉਹੋ ਜਿਹਾ ਮੁੱਲ ਹੋਊਗਾ ਜੇ ਹੁਣ ਮੰਨ ਲਓ ਕੋਈ ਗਿੱਲੇ ਨਾੜੂ ਆ ਝੋਟੀ ਵੇਖੋ ਉਹਨਾਂ ਨੇ ਪਿਛਲੀ ਵਾਰ 1,16 ਦੀ ਲਿਆਂਦੀ ਆ ਤੇ ਦੁੱਧ ਵੀ 15-16 ਤੋਂ ਪਲੱਸ ਹੀ ਚੱਲੀ ਹਾਂ ਤੇ ਅੱਜ ਦਾ ਮੁੱਲ ਅੱਜ ਨਾਲ ਮੰਗਣਾ ਆਪਾਂ ਤੇ ਉਦੋਂ ਦਾ ਉਦੋਂ ਨਾ ਰਹਿ ਗਿਆ ਅੱਛਾ ਭਾਜੀ ਦਲੇਰ ਭੱਟ ਜੀ ਕਿੰਨੀ ਕੁ ਹਾਂ ਨਾ ਕਿੱਥੋਂ ਤੱਕ ਆਪਾਂ ਛੱਡ ਦੇਣੀ ਹੈ ਜੀ ਡਿਮਾਂਡ ਵੇਖੋ ਵੀਰ ਜੀ ਅਸੀਂ ਤਾਂ ਜਿੰਨਾ ਲਈ ਸਾਡੇ ਤੋਂ 70-72,000 ਹੀ ਮੰਗੀ ਗਏ ਆ ਆਪਾਂ ਇਹ ਮੈਂ ਦਾ ਮੁੱਲ ਜੋ ਮਰਜ਼ੀ 70 ਕਰਾ ਲਓ ਜੋ ਮਰਜ਼ੀ ਕਰਾ ਲਓ 65,000 ਦੇ ਵਿੱਚੋਂ 1,000 ਰੁਪਈਆ ਛੋੜ ਕਰਾਂਗੇ 65,000 ਦੇ ਹਾਂ 64,000 ਦੀਆਂ ਆਣਾ ਮੱਝ ਦੇਵਾਂਗੇ ਆਪਾਂ ਠੀਕ ਹੈ ਹਾਂ ਠੀਕ ਹੈ ਠੰਡੀ ਧੀਰੀ ਪੂਰਿਆ ਦੋਸਤੋ ਵੇਖੋ ਪਸਮਾ ਆ ਗਿਆ ਪਸਮਾ ਹੋ ਗਿਆ ਕੋਈ ਚੱਕਰ ਨਹੀਂ ਜਿੰਨੀਆਂ ਮਰਜ਼ੀ ਬਈ ਜਾਓ ਚੋਰੀ ਹੈ ਫੇਰ ਫੇਰ ਪਾਣ ਉੱਥੇ ਟੱਕ ਕੇ ਰਾਜ ਬਹਿ ਜਾਓ ਕੋਈ ਗੱਲ ਨਹੀਂ ਦੇਖੋ ਠੀਕ ਹੈ ਬਾਈ ਦਲੇਰ ਪਾਣ ਦਾ ਕਹਿਣ ਦਾ ਮਤਲਬ ਇਹ 12 ਘੰਟੇ ਪਹੁੰਚੋਈਓ ਹਾਂ ਕੋਈ ਚੱਕਰ ਨਹੀਂ ਪਤਾ ਕੀ ਗੱਲ ਆ ਮੈਂ 2 ਡੰਗ ਜਿੰਨਾ ਚਿਰ ਅਗਲੇ ਦੇ ਘਰੇ ਡੰਗਰ ਨਹੀਂ ਚੋਲੀਂਦਾ ਉਹ ਚ ਡੰਗਰ ਨਹੀਂ ਘਰੇ ਲਿਆਉਂਦਾ ਬਸ ਹਾਂ ਫਿਰ ਮੰਨ ਲਓ ਤੁਹਾਡੀ ਵੀਡੀਓ ਮੈਂ ਲੇਟ ਕਰ ਦੇਣਾ ਉਧਰਾਂ ਮਾਲ ਮੇਰਾ ਵਿਕ ਜਾਂਦਾ ਤੁਹਾਡੀ ਵੀਡੀਓ ਤਾਂ ਲੇਟ ਕਰਦਾ ਵੀ ਮੇਰੇ ਮਨ ਦੀ ਆਸ਼ਾ ਕਰਾਂ ਜਿਹੜੀ ਘਰੇ ਪੂਰੀ ਹੋ ਜਾਵੇ ਪੂਰੀ ਹੋ ਫਿਰ ਮਾੜਾ ਜਿਹਾ ਬੰਦੇ ਨੂੰ ਆਪਦੇ ਥੋੜਾ ਜਿਹਾ ਮਾਨ ਤਾਂ ਜਾ ਹੋ ਜਾਂਦਾ ਬਿਲਕੁਲ ਵੀ ਇਹ ਮੇਰਾ ਡੰਗਰ ਸਹੀ ਆ ਆਹ ਵੇਖੋ ਦੋਸਤੋ ਆਹ ਜਿਹੜਾ ਬੈਕ ਸਾਈਡ ਤੋਂ ਥਣ ਥੋਣਾ ਵੀ ਠੰਡੀ ਧੀਰੀ ਆ ਇਸ ਤੋਂ ਬਾਅਦ ਆਪਾਂ ਕੀ ਪਸ਼ੂ ਦਿਖਾਉਣਾ ਠੰਡਾ ਧੀਰਾ ਤਾਂ 2 ਵਾਰ ਬਹਿ ਗਏ ਆ ਹੱਥ ਲਾਇਆ ਬਿਨਾ ਬੱਚੇ ਛੱਡੇ ਹੋਏ ਬੰਨੇ ਬਜੋ ਭਾਵੇਂ ਕੋਈ ਗੱਲ ਨਹੀਂ ਪਸਮਾ ਹੋ ਗਿਆ ਜੀ ਇਧਰ ਵੀ ਬਹਿ ਕੇ ਚਵਾ ਦੇ ਭਾਵੇਂ ਇਧਰ ਜਿੱਧਰ ਮਰਜ਼ੀ ਦੇਖੋ ਜਿੱਥੇ ਮਰਜ਼ੀ ਕਰਕੇ 1,000 ਰੁਪਇਆ ਮਾਨਤਾ ਨੂੰ ਉਤਰਾ ਮੁੱਲ 70 ਕੀਤਾ ਲਓ ਜੀ ਆਜੋ ਅੱਗੇ ਇਹ ਜਿਹੜੀਆਂ ਦੋਸਤੋ ਬਿਲਕੁਲ ਠੰਡੀਆਂ ਧੀਰੀਆਂ ਮੱਝਾਂ ਦੀਆਂ ਨਿਸ਼ਾਨੀਆਂ ਨੇ ਬਾਕੀ ਤੁਸੀਂ ਆਓਗੇ ਤਾਂ ਤੁਸੀਂ ਵੀ ਤਸੱਲੀ ਕਰੋਗੇ ਤੇ ਦਿਲ ਖੁਸ਼ ਹੋ ਜਾਊਗਾ ਵੀ ਠੰਡਾ ਪਸ਼ੂ ਲੈ ਕੇ ਚੱਲੇ ਆ ਇਸ ਤੋਂ ਬਾਅਦ ਅੱਗੇ ਟੇਢੇ ਕੱਟ ਦੇ ਵਿੱਚ ਨੀਲੀ ਰਾਵੀ ਦੀ ਇੱਕ ਹੋਰ ਮੱਝ ਝੋਟੀ ਤੁਸੀਂ ਗਿਣ ਸਕਦੇ ਹੋ ਦੂਜੇ ਸੂਏ ਦੇ ਵਿੱਚ ਚੱਲ ਰਹੀ ਜੀ ਜਿਹੜੀ ਗਾਂ ਚੇਕ ਹੋਣੀ ਉਹ ਤੀਸਰੇ ਸੁਣੀ ਆ ਦੂਜੇ ਸੂਈ ਆ ਅੱਛਾ ਜੀ ਹਾਂ ਉਹਨਾਂ ਨੇ ਨਾ ਕੱਟੀ ਵੀਰਾਂ ਨੇ ਰੱਖ ਲਈ ਆ ਹਾਂ ਕੱਟੀ ਕੋਈ ਚੰਗੇ ਟੀਕਾ ਟਾਗਾ ਬਹੁਤ ਵਧੀਆ ਸ਼ਾਨਦਾਰ ਕੱਟੀ ਮੈਂ ਵੀ ਬਹੁਤ ਦੂਜਾ ਸਾਰੇ ਜਾਨੀ ਨਾ ਗਈ ਹਾਂ ਨਹੀਂ ਸਾਰੇ ਨਿਸ਼ਾਨ ਪੂਰੇ ਆ ਸਾਰੇ ਨਿਸ਼ਾਨ ਪੂਰੇ ਪਰ ਵੈਸੇ ਚਲੋ ਕੋਈ ਉਹਨਾਂ ਦੇ ਮਨ ਦੀ ਆਸ਼ਾ ਹੋ ਗਈ ਤੇ ਕੱਟੀ ਰੱਖ ਲਈ ਆ ਤੇ ਆਪਾਂ ਜੀ ਉਹਦੇ ਘਰੇ ਦੋਵੇਂ ਟਾਈਮ ਚਵਾਈ ਕੀਤੀ ਜਾ ਕੇ ਪਹਾੜੇ ਤੇ ਤੇ ਜਿੱਦਣ ਪਰਸੋਂ ਰਾਤ ਆਪਣੇ ਕੋਲ ਆਈ ਆ ਤੇ ਪਰਸੋਂ ਰਾਤ ਇਹਨੇ ਆਪਣੇ ਕੋਲ ਟੀਕਾ ਲਿਆ ਜੀ ਤੇ ਕੱਲ੍ਹ ਤਾਂ ਫਿਰ ਨਹੀਂ ਜੀ ਟੀਕਾ 2 ਡੰਗ ਲਿਆ ਫਿਰ ਤੀਸਰਾ ਡੰਗ ਆਪਣੇ ਘਰੇ ਚੋਈ ਗਈ 3 ਡੰਗ ਆਪਾਂ ਚੋਈ 2 ਉੱਥੇ 5 ਡੰਗ ਚੋਈ ਗਈ ਆਪਣੇ ਠੀਕ ਹੈ ਭਾਜੀ ਹਾਂ 10 ਲੀਟਰ ਦੁੱਧ ਦੇ ਸਿਰੇ ਤਿਆਰ ਆ ਠੀਕ ਆ ਤੇ 24 ਮਹੀਨਿਆਂ ਦੀ ਚੇਕ ਪਾਸ ਜੀ ਠੀਕ ਆ ਤੇ ਜਿਹੜਾ ਹੈਗਾ ਆਪਣੀ 25 ਤਰੀਕ ਆਉਣ ਵਾਲੀ ਪੰਜ ਅੱਜ 19 ਤਰੀਕ ਜੇ 25 ਤਰੀਕ ਨੂੰ ਇਹਨੂੰ ਜਾਣੀ 5ਵਾਂ ਮਹੀਨਾ ਲੱਗ ਜਾਣਾ ਜੀ 5ਵਾਂ ਮਹੀਨਾ ਹਾਂਜੀ
ਬਾਕੀ ਬੋਡੀ ਬਣਤਰ ਦੀ ਜੇਕਰ ਦੋਸਤੋ ਸਰੀਰਕ ਢਾਂਚੇ ਦੀ ਗੱਲ ਕਰੀਏ ਤੇ ਚੰਗਾ ਸੋਹਣਾ ਢਾਂਚਾ ਸਰੀਰਕ ਬਿਲਕੁਲ ਸਿੰਗਲ ਹੱਡੀ ਦੇ ਵਿੱਚ ਆ ਤੇ ਨਿਸ਼ਾਨ ਮਾਰਕਾ ਮੂਰਕਾ ਤੁਸੀਂ ਵੇਖੋ ਪੂਰਾ ਜਿਹੜਾ ਨਿਸ਼ਾਨੀਆਂ ਦੇ ਵਿੱਚ ਇਹ ਝੋਟੀ ਤੇ ਆਹ ਫੇਸ ਕੁਆਲਿਟੀ ਟੇਢੇ ਕੱਟ ਦੇ ਵਿੱਚ ਤੇ ਅੱਗੇ ਗੱਪਣ ਆ ਵੈਰੀਫਾਈ ਆ ਚੈੱਕ ਕੀਤੀ ਹੋਈ ਆ ਬਾਕੀ ਕਿਸੇ ਵੀਰ ਨੇ ਲੈ ਕੇ ਜਾਣੀ ਆ ਤੁਸੀਂ ਆਪਣੀ ਤਸੱਲੀ ਜਿਹੜੀ ਆ ਉਹ ਕਰਵਾ ਕਰ ਸਕਦੇ ਹੋ ਸਾਈ ਬਿਆਨਾ ਕਰਕੇ ਠੀਕ ਆ ਜੀ ਆਹ ਜਿਹੜੀ ਥਾਂ ਦੇ ਵਿੱਚ ਬੈਕ ਸਾਈਡ ਤੋਂ ਵੇਖੋ ਪਹਾੜੇ ਤੇ ਮਿਲਦੀ ਪਹਾੜੇ ਤੇ ਮਿਲਦੀ ਆ ਜੀ ਹਾਂਜੀ ਠੀਕ ਆ ਬਿਲਕੁਲ ਕੱਢ ਰਹੂਗੀ ਚਵਾਈ ਦੀ ਚਵਾਈ ਦੀ ਨੀ ਮਾੜੀ ਮੱਝ ਹੋਊਗੀ ਆਪਣੀ ਕੋਈ ਵੀ ਲੋ ਵੀ ਭਰਾਵੋ ਇਹ ਦੂਜੇ ਨੰਬਰ ਤੇ ਨੀਲੀ ਰਾਵੀ ਦੀ ਇੱਕ ਟੇਢੇ ਕੱਟ ਦੇ ਵਿੱਚ ਆਪਾਂ ਤੁਹਾਨੂੰ ਜਿਹੜੀ ਇਹ ਮੱਝ ਦਿਖਾ ਰਹੇ ਹਾਂ ਡਿਟੇਲ ਮਈ ਤੀਜਾ ਸੂਬੇ ਲੈ ਕੇ ਗੱਭਣਾ ਚੌਂ ਮਹੀਨਿਆਂ ਦਾ ਜਿਹੜਾ ਲਗਸਮ ਜਿਹੜਾ ਦੋਸਤੋ ਬਿਲਕੁਲ ਚੈੱਕ ਪਾਸ ਆ ਠੀਕ ਆ ਅਤੇ 9 ਲੀਟਰ ਦੀ ਚਵਾਈ ਤੁਸੀਂ ਕਰਨੀ ਆ 9 ਲੀਟਰ ਬਿਲਕੁਲ ਤਸੱਲੀ ਵਾਲਾ ਦੁੱਧ ਜਿਹੜਾ ਇਹਦੇ ਥੱਲੇ ਹੈਗਾ ਚਵਾਈ ਸਾਫ਼ ਆ ਜਿਹੜੀ ਪਹਿਲਾਂ ਆਪਾਂ ਕਰਵਾਈ ਉਹਦੇ ਨਾਲ ਰਲਦੀ ਮਿਲਦੀ ਚਵਾਈ ਆ ਇਸ ਮੱਝ ਦੀ ਠੀਕ ਆ ਅਤੇ ਨਿਸ਼ਾਨੀਆਂ ਨਿਸ਼ੂਨੀਆਂ ਦੇ ਵਿੱਚ ਪੂਰੀ ਆ ਪਤਲਾ ਪਿੰਡਾ ਬਿਲਕੁਲ ਅਤੇ ਆਹ ਇੱਕ ਵਾਰੀ ਜਿਹੜਾ ਤੁਸੀਂ ਥਾਂ ਥੋੜ੍ਹਾ ਉਲਟ ਬਹਿਣੀ ਵਾਲੇ ਪਾਸੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਵੱਡੀ ਮੈਂ ਅੱਛਾ ਭਾਜੀ ਵਟਸਐਪ ਕਿੰਨਾ ਕਹਿੰਦਾ ਫਿਰ ਮੁੱਲ ਲੈਣ ਦੇਣ ਇਹਦਾ ਮੁੱਲ ਤੁਹਾਨੂੰ ਦੱਸਣ ਦਿਆਂ ਵੀ ਉਹਨਾਂ ਨੇ ਤੇ ਕਿਹਾ ਵੀ ਅਸੀਂ 1-16 ਦੀ ਲੈਂਦੀ ਆ ਵੀ 15-16 ਲੀਟਰ ਦੁੱਧ ਵੇਖੋ ਨਾ ਚੌਥਾ ਮਹੀਨਾ ਜਾਣੀ ਹੋ ਗਿਆ ਇਹਨੂੰ ਤੇ ਅਜੇ ਦੁੱਧ 10 ਲੀਟਰ 9 ਲੀਟਰ ਦੇਣ ਡਈ ਆ ਕੋਈ ਕਰਤੂਤ ਹੈਗੀ ਤੇ ਮੱਝ ਤੇ ਦੇਣ ਡਈ ਆ ਨਾ ਮੱਝ ਕਿਸੇ ਪੱਖੋਂ ਵੀ ਨੀ ਮਾੜੀ ਮੁੱਲ ਇਹਦਾ ਅੱਜ ਦਾ 70,000 ਰੁਪਈਆ ਤੇ 65,000 ਤੇ ਇਹਦਾ 500 ਰੁਪਈਆ ਛੋਟ ਕਰਨੀ ਆ 65,000 ਦੇ ਵਿੱਚ ਭਾਵੇਂ ਬੇਸ਼ੱਕ ਜਿਸ ਤਰ੍ਹਾਂ ਮਰਜ਼ੀ ਸੇ ਤਸੱਲੀ ਕਰਕੇ ਲੈ ਜੇ ਬੇਸ਼ੱਕ ਸਾਡੀ ਤਸੱਲੀ ਦੇ ਲੈ ਠੀਕ ਆ ਜੀ ਹਾਂ ਆਨਲਾਈਨ ਵੀ ਅੱਗੇ ਮੇਰੇ ਭਰਾ ਖੜਦੇ ਕਿਸੇ ਗੱਲੋਂ ਆਪਾਂ ਨੂੰ ਕਿਸੇ ਗੱਲੋਂ ਲਾਮਾ ਨਹੀਂ ਆਉਂਦਾ ਠੀਕ ਆ ਤੇ ਨਾ ਆਊਗਾ ਜੀ ਬਿਲਕੁਲ ਬਿਲਕੁਲ ਲਾਮੇ ਵਾਲਾ ਆਪਾਂ ਕੰਮ ਹੀ ਨਹੀਂ ਕਰਨਾ ਬਿਲਕੁਲ ਲਓ ਵੀ ਦੋਸਤੋ ਆਹ ਤਾਂ ਹੈਗੀ ਜੇ ਡਿਟੇਲ ਰੇਟ ਭਾਅ ਪੜਤਾ ਤੁਹਾਨੂੰ ਦੱਸਤਾ ਬਾਈ ਦਲੇਰ ਬਾਠ ਜੀ ਨੇ ਵੀ ਆਹ ਰੇਟ ਜਾਂ ਮੁੱਲ ਜੇ ਵਿੱਚੋਂ ਗੁੰਜਾਇਸ਼ ਵੀ ਦੱਸਦੀ ਆ ਜ਼ਰੂਰ ਸੰਪਰਕ ਕਰ ਲਿਓ ਝੋਟੀ ਚੰਗੀ ਆ ਬਹੁਤੇ ਵੀਰਾਂ ਦੀ ਅੱਖ ਹੁੰਦੀ ਇਹੋ ਜਿਹੇ ਪਸ਼ੂ ਖਰੀਦਣ 'ਤੇ ਤਾਂ ਤੁਸੀਂ ਜਿਹੜਾ ਜ਼ਰੂਰ ਹੱਥ ਪਾ ਇਹਦੇ ਦਾ ਰਾਜ ਵੀ ਰਹੇ ਆ ਵੀ ਕੋਈ ਮੰਨ ਲਓ 4 ਮਹੀਨੇ ਮੈਂ ਅੰਦਾਜ਼ੇ ਨਾਲ 4-5 ਮਹੀਨੇ ਦੁੱਧ ਲੈ ਕੇ ਨਹੀਂ ਭਾਈ ਦੀਏ 4 ਮਹੀਨੇ ਆਰਾਮ ਨਾਲ ਸੂਗੀ ਚੌਂ ਤੋਂ 8 ਹੋ ਗਏ ਇਹਨੂੰ 8 ਹੋ ਗਏ 2 ਮਹੀਨੇ ਸਾਹਮਣੇ ਪੈਣੀ ਫਿਰ ਪਾਉਂਦੇ 1,00,000 ਰੁਪਏ ਝੋਟੀ ਕੋਈ ਬਿਲਕੁਲ ਸਿਰਫ 2 ਮਹੀਨੇ ਨੂੰ ਪੱਠੇ ਪਾਉਣੇ ਪੈਣੇ ਜੇ ਤੇ ਜਾਣੀ ਚਲੋ ਜੀ ਪਸ਼ੂ ਉਹ 2-2.5-3 ਮਹੀਨੇ ਆਪਾਂ ਡਰਾਈ ਵੀ ਕਰ ਦਿੰਦੇ ਆ ਹਾਂ ਹਾਂ ਉਹ ਕੋਈ ਇਹਨਾਂ ਵੀ ਲਾਗਾ ਫਿਰ ਥੋੜਾ ਲਾਗਾ ਘੜਾ ਦੂਗੀ ਦੁੱਧ ਚਮਾਉਂਦੀ ਰਹੂਗੀ ਹਾਂ ਹਾਂ ਇਹ ਗਾਂ ਉਹ ਆ ਵੀ ਛੱਡੋਗੇ ਬਿਲਕੁਲ ਜੀ ਇਹ ਉਹਨਾਂ ਦੀ ਇਹ ਉਹਨਾਂ ਘਰ ਵਾਲੇ ਆਖਿਆ ਵੀ ਅਸੀਂ ਪਹਿਲੇ ਸੂਏ ਵੀ ਦੂਜੇ ਸੂਏ ਦੁੱਧ ਚੋਇਆ ਹੈ ਹੁਣ ਆ ਦੂਜੇ ਸੂਏ ਦਾ ਇਹਦੇ ਥੱਲੇ 9 ਲੀਟਰ ਦੁੱਧ ਤਿਆਰ ਠੀਕ ਹੈ ਜੀ ਠੀਕ ਹੈ ਹਾਂਜੀ ਬਾਕੀ ਆਹ ਥੰਮ ਦੀ ਜਿਹੜੀ ਦੋਸਤੋ ਕੁਆਲਿਟੀ ਹੈ ਠੀਕ ਆ ਅਤੇ ਫੇਸ ਕੁਆਲਿਟੀ ਆਪਾਂ ਤੁਹਾਨੂੰ ਦਿਖਾਤੀ ਆ ਮੂੰਹ ਮੱਥੇ ਦੀ ਬਿਊਟੀ ਦੇ ਵਿੱਚ ਜੇਕਰ ਦੇਖੀਏ ਤਾਂ ਪੂਰੀ ਫੱਬ ਹੈਗੀ ਹੈ ਮੱਝ ਦੀ ਆ ਜਾਓ ਭਾਅ ਜੀ ਅੱਗੇ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇੱਕ ਮੱਝ ਦਿਖਾਉਣੀ ਹੈ ਵੱਡਾ ਜਹਾਜ਼ ਆ ਗਿਆ ਜੀ ਠੀਕ ਆ ਇਹ ਵੱਡਾ ਜਹਾਜ਼ ਆ ਜੀ ਹਾਂ ਹੈਡ ਵੇਖੋ ਇਹਦੀ ਕਿੱਡੀ ਹੈ ਪੂਰੀ ਪੂਰੀ ਵੱਡੀ ਹੈ ਜਦੋਂ ਜਵਾਨੀ ਹੋਊਗੀ ਤਾਂ ਕਿੰਨੀ ਚਰਚਾ ਕਰਾਉਂਦੀ ਹੋਊਗੀ ਮੈਂ ਨਾ ਬੱਲੇ ਬੱਲੇ ਕਰਾ ਛੱਡੀ ਹੋਣੀ ਆਪਣੇ ਸਮੇਂ ਇੰਨੇ ਕਿਤੇ ਹਾਂ ਹੁਣ ਵੀ ਚਵਾਈ ਬਾਂਬੀ ਆ ਬਿਲਕੁਲ ਬਿਲਕੁਲ ਚਵਾਈ ਦਾ ਤੁਹਾਨੂੰ ਮੈਂ ਦੱਸਿਆ ਕੋਈ ਕਿਸੇ ਥਾਂ 'ਚ ਭੂਰ ਸਿੱਟਾ ਨਾ ਆਪਣੇ ਹੋਊਗਾ ਚੌਂ ਮੱਝਾਂ ਦੇ ਜਿਵੇਂ ਇਹ ਨਹੀਂ ਵੀ ਇੱਕ ਵੀਰ ਨੇ ਲੈ ਲਈ ਉਹ ਭਾਵੇਂ ਦੂਜਾ ਵੀ ਪੁੱਛ ਸਕਦਾ ਵੀ ਉਹ 'ਚ ਚਵਾਈ ਕਿਵੇਂ ਕਿਵੇਂ ਆ ਹਾਂ ਅੱਛਾ ਇਹਦੀ ਭਾਜੀ ਡਿਟੇਲ ਕੀ ਹੈ ਸੂਆ ਤਾਂ ਚਲੋ ਆਪਦੀ ਸਮਝਣਾ ਕਿਸੇ ਨੇ ਪੰਜਵਾਂ ਮੰਨ ਲਿਆ ਸੂਆ ਵੀਰ ਜੀ ਪੰਜਵਾਂ ਵੀ ਹੋ ਸਕਦਾ ਜੇ ਚੌਥਾ ਵੀ ਹੋ ਸਕਦਾ ਜੀ ਹਾਂ
ਮੰਨ ਕੇ ਚਲੋ ਆਪਾਂ ਕਿਹੜੀ ਘਰੇ ਸਵਾਈ ਹੱਥੀ ਸਵਾਈ ਛੇਵਾਂ ਵੀ ਤੁਸੀਂ ਮੰਨ ਕੇ ਲਾ ਲਓ, ਕੋਈ ਦੰਦ ਨੀ ਜੇ ਡਿੱਗਾ, ਕੋਈ ਕਿਸੇ ਪਾਤਰੋਂ ਕਿਸੇ ਪਾਤਰੋਂ ਘੁੱਸੀ ਨੀ ਜੇ, ਕੋਈ ਤੋਰਾ ਵੀ ਤਾਂ ਵਿਖਾ ਦੇਣਾ ਆਪਾਂ, ਕਿਸੇ ਗੱਲੋਂ ਵੀ ਨੁਕਸ ਨੀ ਜੇਗਾ। ਹਾਂ, ਤੇ ਮੰਨ ਲਓ ਇਹ ਮੱਝਾਂ ਇੱਥੇ ਇਹਨਾਂ ਦੇ ਦੋਵੇਂ ਬੱਚੇ ਮਰੇ ਜੇ, ਇਹਨੂੰ ਸੂਈ ਨੂੰ ਹੋ ਗਿਆ ਜੇ 1.5 ਮਹੀਨਾ, ਉਹਨੂੰ ਹੋ ਗਏ ਜੇ 15 ਦਿਨ, ਇਹਨੂੰ 1.5 ਮਹੀਨਾ ਹੋ ਗਿਆ, ਇਹ ਮੰਨ ਲਓ ਜਾ ਕੇ ਮੱਝ ਟੀਕਾ ਵੀ ਲੈ ਸਕਦੀ ਹੈ। ਦੁੱਧ ਕਿੰਨਾ ਇਹਦੇ ਕੋਲ ਹੁਣ? ਇਹਦੇ ਹਾਲੇ ਦੁੱਧ ਵੀ 10 ਲੀਟਰ ਹੈ, ਇਹ ਆਪਾਂ 8 ਲੀਟਰ ਚ ਪਹੁੰਚ ਕਰਨੀ ਹੈ ਜੀ। 10 ਲੀਟਰ ਹੈਗਾ ਜੀ, 9 ਲਾ ਲਓ 8 ਲਾ ਲਓ 10 ਲੀਟਰ ਦੁੱਧ ਤਿਆਰ ਜੇ ਤੇ। ਠੀਕ ਹੈ ਜੀ, ਹਾਂ ਇਹ 8 ਚ ਭੇਜਾਂਗੇ ਆਪਾਂ। ਲਓ ਜੀ ਆਹ ਤੀਜੇ ਨੰਬਰ ਤੇ ਜਿਹੜੀ ਦੋਸਤੋ ਤੁਸੀਂ ਇਹ ਮੱਝ ਦੇਖ ਰਹੇ ਹੋ 8 ਲੀਟਰ ਦੇ ਵਿੱਚ ਬਾਈ ਦਲੇਰ ਬਾਠ ਕਹਿੰਦਾ ਵੀ ਆਪਾਂ ਭੇਜਾਂਗੇ, ਤੇ ਸੂਆ ਤੁਹਾਨੂੰ ਦੱਸਦਾ 5ਵਾਂ ਲਾ ਲਓ, ਹਰ ਕਦੀ ਸਮਝਾ 4ਥਾ ਲਾ ਲਓ, 3ਜਾ ਮੰਨ ਲਓ, ਕੁਛ ਵੀ ਆ ਉਹ ਤੁਹਾਡੇ ਤੇ ਡਿਪੈਂਡ ਆ, ਕਿਉਂਕਿ ਵੱਡੀ ਮੈਂ ਆ, ਕੱਦ ਕਾਠੀ ਦੇ ਵਿੱਚੋਂ ਵੀ ਵੱਡੀ ਆ ਤੇ ਏਜ ਦੇ ਵਿੱਚੋਂ ਵੱਡੀ ਆ, ਪਰ ਦੰਦ ਕੋਈ ਹਿੱਲਦਾ ਨਹੀਂ ਗਾ ਨਾ ਕੋਈ ਡਿੱਗਾ, ਆ ਕੋਈ ਇਹਨੂੰ ਵੰਗਾ ਨਹੀਂ ਪਾਉਣਾ, ਇਹਨੂੰ ਵੀ ਇਹ ਮਾਸਾ ਪਾੜਾ ਹੀ ਪਾਉਣਾ, ਇਹਨੇ ਵੀ ਨਹੀਂ ਲੈਣਾ, ਇਤਨੇ ਬਜੋ ਥੱਲੇ ਪਵੇ ਦੀ। ਆ ਵੇਖੋ ਇਹਨੇ ਔਲ ਕਾਹਦੀ ਕਰਨੀ ਭਾਜੀ, ਇਹਨੇ ਤਾਂ ਸਾਰੀ ਸਮਾਂ ਵੇਖ ਲਿਆ ਇਹਨੇ। ਗੁਰਲਾਲ ਸਿੰਘ ਹੈ ਤੇ ਮੈਂ ਵੀ ਪਿਆਰੀ ਦੋਸਤੋ ਮਿੱਠੀ ਆ, ਮਿੱਠੇ ਪਸ਼ੂ ਤਾਂ ਬੜੇ ਵਾਧੇ ਹੁੰਦੇ ਆ। ਇੱਕ ਨਾ ਇਹ ਰਾਜਵੀਰ ਬੀਬੀ ਚਾਹੁੰਦੀ ਰਹੀ ਜਾਦੀ, ਜਿਨ੍ਹਾਂ ਤੋਂ ਭੈਣ ਤੋਂ ਲਈ ਆਪਾਂ ਕਿਸੇ ਤੋਂ, ਥੋੜੀ ਜਿਹੀ ਨਾ ਪਰਲੇ ਗੂਠਾ ਭੰਨ ਕੇ ਜਾਂਦੀ ਰਹੀ, ਤੇ ਜਾਣੀ ਤੇ ਜਿਸ ਤਰ੍ਹਾਂ ਭਾਲਜੀ ਜੰਮੀ ਹੁੰਦੀ, ਭਾਲਜੀ ਜੰਮੀ ਪੁਰਾਣੀ, ਪਰ ਕੋਈ ਨੁਕਸ ਨੀ, ਕੋਈ ਨਾੜ ਨੀ, ਕੋਈ ਕਿਸੇ ਰੰਗ ਦਾ ਆਵਰੂ ਪੁੱਲ ਨਹੀਂ। ਓਏ ਪਹਿਲਾਂ ਇੱਕ ਨੰਬਰ ਉੱਪਰ ਆਪਾਂ, ਫੇਰ ਵੀ ਜੇ ਕੋਈ ਮਾਲ ਦਿਖਾ ਦੇਣੇ ਆ ਆਖੇ ਨਾ ਦਿਖਾ ਦੇਣੇ, ਆਪਾਂ ਉਹ ਨਹੀਂ ਗੱਲ ਕਰਾਉਣੀ, ਆ ਦਿਖਾ ਦੇਣੇ ਜਿੰਨੇ ਕਿ ਡੋਕੇ ਗਿਆ ਆਪਾਂ ਕੱਢਦੇ ਇਧਰ, ਘਬਰਾ ਇੱਕੋ ਜਿਹਾ ਪੁੰਜਣਾ ਸਣ, ਥੋੜਾ ਜਿਹਾ ਖਿੱਚ ਕੇ ਜੁਲਦੇ ਰਹੇ ਆ, ਆ ਥੋੜਾ ਜਿਹਾ ਦੂਜਾ ਲੰਮਾ ਗੂਠਾ ਗੂਠਾ ਭੰਨ ਕੇ ਜੁਲਦੇ, ਕੋਈ ਭੂਰ ਨਹੀਂ ਵੀ ਦੇਖੋ, ਦੁੱਧ ਦਾਣਾ ਕੋਈ ਧਾਰਦਾ ਭੂਰ ਭਰ ਨਹੀਂ ਵੇਖੋ ਬਈ। ਆਵੇ ਠੀਕ ਹੈ ਜੀ, ਥੋੜਾ ਜਿਹਾ ਗੂਠਾ ਭੰਨ ਕੇ ਉਹਦੇ ਵਿੱਚ ਵਾਈ ਕਰਦੇ ਰਹੇ, ਥੋੜਾ ਥਾਣੇ ਨਾ ਉਹਦੇ ਨਾਲ ਲੰਮਾ ਖੁੰਦੀ ਮਾਰ ਬਸ ਕਰੀਏ। ਠੀਕ ਆ ਜੀ, ਠੀਕ ਆ, ਇਹ ਤੁਹਾਡੀ ਵੀਡੀਓ 'ਚ ਵੀ ਲੰਮਾ ਹੋਣਾ, ਪਰ ਆਪਾਂ ਉਹ ਦੱਸਣਾ ਆਪਣਾ ਫਰਜ਼ ਬੰਦਾ। ਬਿਲਕੁਲ ਜੀ ਬਿਲਕੁਲ, ਗਰਮੀ ਵੀ ਬਹੁਤ ਜ਼ਿਆਦਾ, ਸੋ ਦੋਸਤੋ ਜਿੰਨੀ ਕੁ ਤਸੱਲੀ ਹੁੰਦੀ ਆ ਉਹ ਆਪਾਂ ਜ਼ਰੂਰ ਕਰਾਉਣ ਦੀ ਕੋਸ਼ਿਸ਼ ਕਰੀਦੀ ਆ, ਕਿਉਂਕਿ ਅੱਗੋਂ ਵਪਾਰੀ ਵਰਗ ਵੀ ਭੈਣ ਭਰਾਪਾ ਆਪਣਾ ਉਵੇਂ ਦਾ ਵੀ ਜਿੰਨੀ ਵੀ ਖੁੱਲ੍ਹ ਕੇ ਤਸੱਲੀ ਕਰਾ ਸਕਦਾ ਉਨੀ ਕਰਵਾਉਂਦੇ ਜ਼ਰੂਰ ਆ, ਅੱਗੋਂ ਮਾਲ ਜਿਹੜੇ ਕਿਸਾਨ ਵੀਰ ਨੇ ਖਰੀਦਣਾ ਹਰ ਇੱਕ ਨੂੰ ਆਪੋ ਆਪਣੀ ਸਮਝ ਵੀ ਪੂਰੀ ਹੈਗੀ ਹੈ, ਇਹ ਵੀ ਨਹੀਂ ਕਿ ਕੋਈ ਵੀਰ ਸਮਝਦਾਰ ਨਹੀਂ ਗਾ, ਪੂਰੇ ਸਾਰੇ ਖਿਡਾਰੀ ਹੋ ਤੁਸੀਂ, ਆਪੋ ਆਪਣੀ ਤਸੱਲੀ ਕਰਕੇ ਜਿਹੜੇ ਤਰੀਕੇ ਨਾਲ ਤਸੱਲੀ ਹੁੰਦੀ ਉਸ ਤਰੀਕੇ ਨਾਲ ਤਸੱਲੀ ਕਰੋ। ਤੇ ਆਹ ਕਰੋ ਚੈੱਕ ਮੇਰਾ ਵੀਰ, ਮਾੜਾ ਵਜਨ ਵੱਟਾ ਦਾ ਜਿਹੜਾ ਦੋਸਤੋ ਫੁੱਲ ਹੈਗਾ ਹੀ ਆ, ਤੇ ਕੱਦ ਕਾਠੀ ਜਿਹੜਾ ਉਹ ਵੀ ਪੂਰਾ ਹੈਗਾ। ਠੀਕ ਆ ਵੀ ਦੂਰੋਂ ਨੇੜਿਓਂ ਕਿਸੇ ਭੈਣ ਭਰਾ ਨੇ ਘਰੇ ਆਉਣਾ ਹੈ, ਕੱਦ ਕਾਠ ਵੱਲੋਂ ਵੀ ਪੂਰੀ ਆ ਹਾਈਟ, ਵੱਡੀਆਂ ਮੱਝਾਂ ਕੱਲ੍ਹ ਨੂੰ ਦੋਸਤੋ ਇੱਕ ਬੱਚੇ ਰਹਿਣ ਦੀ ਗੱਲ ਆ ਜਾਂਦੀ, ਬੱਚੇ ਬੁੱਚੇ ਵੱਡੀਆਂ ਕਾਠੀ ਵਾਲੀਆਂ ਮੱਝਾਂ ਤੋਂ ਆਪਾਂ ਚੰਗੇ ਸੋਹਣੇ ਲੈ ਸਕਦੇ ਹਾਂ। ਬਾਕੀ ਮਾਰਕਿੰਗ ਬੇਸ਼ੱਕ ਥੋੜ੍ਹੀ ਬਹੁਤੀ ਵੱਧ ਵਿਖਾਉਂਦੀ ਆ ਹੈਗੀ ਆ, ਜਿਹੜੀ ਗੱਲ ਜਾਇਜ਼ ਆ ਦੋਸਤੋ ਜਾਇਜ਼ ਕਹੀ ਜਾਊਗੀ, ਬਾਕੀ ਸਾਰ ਅਤੇ ਨਿਸ਼ਾਨ ਹਵਾਨਾ ਜਿਹੜਾ ਦੋਸਤੋ ਤੁਸੀਂ ਦੇਖੋਗੇ ਬਿਲਕੁਲ ਟਾਇਟ ਲੇਵਾ ਫਿਕਸ ਯਾਡਰ ਆ ਅਤੇ ਖੁੱਲ੍ਹਾ ਹਵਾਨਾ। ਠੀਕ ਹੈ ਜੀ, ਬੱਚੇ ਮਰ ਗਏ ਆਪਾਂ ਵੀ ਘਟਾ ਕੇ ਲਿਆਂਦੀਆਂ, ਤੈਨੂੰ ਆਪਾਂ ਉਹ ਮੁੱਲ ਨੀ ਦਿੱਤਾ ਜਿਹੜਾ ਉਦੋਂ ਲਾਇਆ। ਬਿਲਕੁਲ ਹੱਥ ਤੋਂ ਲਾਉਂਦੇ ਆ ਪਸਮ ਪਜਾਂਦੇ ਪਸ਼ੂ ਲਓ ਜੀ। ਠੀਕ ਹੈ, ਇੱਥੇ ਪਸਮ ਦੀਆਂ ਇਸ ਤਰ੍ਹਾਂ ਹੀ, ਇੱਥੇ ਨਹੀਂ ਕੋਈ ਚੱਕਰ ਟੀਕੇ ਵਾਲਾ, ਮੈਂ ਅਸੀਂ ਤਾਂ ਆਉਂਦੇ ਹਾਂ ਵੀ ਗਾਂ ਜਦੋਂ ਮੰਨ ਲਓ ਜਾ ਕੇ ਨਵੇਂ ਸਾਡਾ ਡੰਗਰ ਕਹੀ ਆ, ਦਿਹਾੜੀ ਪੱਠੇ ਨਹੀਂ ਖਾਂਦਾ, ਟੀਕਾ ਲਾਉਣਾ ਪਊਗਾ, ਲਾਉਣਾ ਪੈਂਦਾ, ਤੇ ਜੇ ਆਪਾਂ ਟੀਕਾ ਨਹੀਂ ਲਾਉਂਦੇ ਤਾਂ ਡੰਗਰ ਨੂੰ ਗਰਮੀ ਸਾੜਾ ਵੀ ਪੈਂਦਾ ਜੀ।
ਠੀਕਾ ਲਾ ਕੇ ਸਣ ਜਰੂਰ ਸਾਫ਼ ਕਰੋ, ਭਾਵੇਂ ਜਿੰਨਾ ਦੁੱਧ ਦੇਗਾ ਚੋ ਜਰੂਰ ਖਾਲੀ ਕਰੋ ਸਾਣਾ। ਮੈਂ ਕੋਈ ਡੰਗਰ ਨੀ ਜੇ ਸਾਫ਼ ਰਹਿਣ ਦਿੰਦਾ, ਸਾਫ਼ ਕਰਨੇ ਕਰਨਾ। ਸਮਾਂ ਹੋ ਗਿਆ ਦੋਸਤੋ, ਕਿਸੇ ਤਰ੍ਹਾਂ ਦਾ ਕੋਈ ਟੀਕਾ ਟੱਲਾ ਨਹੀਂ ਲਾਇਆ ਸੀਗਾ ਤੁਹਾਡੇ ਸਾਹਮਣੇ, ਆਪਾਂ ਵੀਡੀਓ ਦੇ ਵਿੱਚ ਦਿਖਾਇਆ ਕੋਈ ਵੀਡੀਓ ਡੱਕੀ ਨਹੀਂ ਕਿਸੇ ਰਕਮ ਦੀ। ਇੱਕ ਦੋਸਤੋ ਸੋਚ ਵਿਚਾਰ ਹਰ ਇੱਕ ਭੈਣ ਭਰਾ ਦੇ ਮਨ ਦੇ ਵਿੱਚ ਆਊਗਾ ਵੀ ਇਹ ਲੈ ਜਾਂਦੇ ਤਾਂ ਟੀਕਾ ਲਾਉਣਾ ਪਊਗਾ, ਹੋ ਸਕਦਾ ਵੀ ਨਾ ਲਾਉਣਾ ਪਊ। ਨਹੀਂ ਇੱਥੇ ਨਹੀਂ ਟੀਕਾ ਲਾਉਂਦਾ, ਮੰਨ ਲਓ ਅਸੀਂ ਭਰਾ ਸਾਡੇ ਕਹਿੰਦਾ ਬਲਬਲਿਆ ਜਾ ਕੇ ਕੋਈ ਵੀਰ ਟੀਕਾ ਲਾਵੇ ਤੇ ਸਾਨੂੰ ਤੈਨੂੰ ਵੀ ਫੋਨ ਲਾਵੇ ਚਾਹ ਨੂੰ ਲਾਵੇ ਯਾਰ ਇਹ ਦਲੇਸਾਂ ਤੁਸੀਂ ਮਾੜੀ ਕੀਤੀ ਤੁਹਾਨੂੰ ਦੱਸਿਆ। ਨਹੀਂ ਮੇਰਾ ਕਹਿਣ ਦਾ ਮਤਲਬ ਉਹ ਸੀ ਹਾਂ ਵੀ ਇੱਥੇ ਵੇਖੋ ਹੱਥਾ ਥਣਾ ਲਾਉਂਦੇ ਨਾਲ ਕੱਢ ਗਈ ਨਹੀਂ ਵੇ ਲੋ ਮਜੀਠੇ ਨੂੰ ਚਲੀ ਗਈ ਆ। ਆ ਲਿਓ ਜੀ, ਹੈ ਉਹ ਜਾਣ ਡੇ ਜੀ ਦੋਸਤੋ ਕੁਰਸੀਆਂ ਦੇ ਕੋਲ, ਲੈ ਇਹ ਤਾਂ ਗੱਲ ਬਣਾ ਦੀ ਬਈ। ਇਹ ਨਹੀਂ ਮੰਨ ਲਓ ਕੋਈ ਵੀਰ ਹੁਣ ਅੱਜ ਕੱਲ੍ਹ ਨਾ ਗੋਡਿਆਂ ਗਿੱਟਿਆਂ ਦੀ ਪ੍ਰੋਬਲਮ ਆਉਣ ਡੇ ਆ ਰਹੇ ਕਿਨੋ ਜੂਰੀਆ ਆਉਣ ਡਿਆ, ਮੈਨੂੰ ਵੀ ਆਇਆ ਹੈ ਵੀ ਫੱਟੀ ਡਾ ਕੇ ਚੁੰਦਾ ਜੇ ਫੱਟੀ ਡਾ ਕੇ ਚੋਗ ਹਿਲਦੀ ਨੀ ਮੱਝ ਸਾਡੀ। ਇਹ ਨੀ ਵੀ ਮੰਨ ਲਓ ਭਾਵੇਂ ਜਿਸ ਮਰਜ਼ੀ ਬਾਲਟੀ ਲੈ ਉਹ ਫੜ ਕੇ ਨੀ ਵੀ ਉੱਥੇ ਉੱਥੇ ਦੀ ਉੱਥੇ ਖਲੋਤੀ ਰਹੂਗੀ। ਹਾਂ ਪਚਵੰਜਾ ਮੁੱਲ ਗਿਣ ਲਓ ਸੱਠ ਮੁੱਲ ਗਿਣ ਲਓ ਤੇ ਪਚਵੰਜਾ ਸਿੱਧੀ ਦੋ ਹਜ਼ਾਰ ਛੋੜ ਜੇ ਤਰਵੰਜਾ ਹਜ਼ਾਰ ਦੀ ਹਾਂ ਤੇ ਡੇਢ ਮਹੀਨਾ ਲੱਗ ਪਾ ਕੇ ਸੂਈ ਨੀ ਹੋਇਆ ਕੋਈ ਜ਼ਿਆਦਾ ਟਾਈਮ ਨੀ ਜੇ ਪੰਤਾਲੀ ਤੋਂ ਪੰਜਾਹ ਹਜ਼ਾਰ ਦੀ ਵਿੱਚ ਉਤਰਾ ਹੀ ਕਿ
ਪਰ ਸਾਡੇ ਕਹਿਣ ਦਾ ਮਤਲਬ ਵੀ ਇਹ ਦੋਵੇਂ ਮਈਆਂ ਲਈਆਂ ਵੀ ਇੱਕੇ ਘਰੋਂ ਆ, ਪਰ ਇਹਨਾਂ ਦਾ ਮਤਲਬ ਇਹ ਆ ਵੀ ਇਹ ਮੈਂ ਉਦੋਂ ਸੂਈ ਤੇ ਇਹ ਮੈਂ ਤਿਆਰ ਸੀ, ਤੇ ਜਦੋਂ ਅਸੀਂ ਦੂਜੀ ਵਾਰ ਗਏ ਆ ਮਹੀਨੇ ਬਾਅਦ, ਉਹਨਾਂ ਕਿਹਾ ਵੀ ਬੱਚੇ ਦੋਵੇਂ ਮਰ ਗਏ। ਠੀਕ ਹੈ, ਇਹ ਨੀ ਰੱਬ ਜਾਣੇ ਕਿਹੜੇ ਕਾਰਨ ਮਰੇ। ਚਲੋ ਜੀ, ਕੁਛ ਵੀ ਹੋ ਸਕਦਾ ਕਾਰਨ। ਇਸ ਤੋਂ ਬਾਅਦ ਅੱਗੇ ਨੈਕਸਟ ਆ ਗਈ ਲਾਸਟ ਐਂਡ ਫਾਈਨਲ ਤੇ। ਠੀਕ ਆ, ਇੱਥੇ ਕਿ ਭਾਜੀ ਪੱਕਾ ਤੋਹਫਾ ਹੀ ਬੰਨਿਆ ਹੁੰਦਾ। ਪਿਸਤੌਲ ਚਾਚੇ ਨੇ ਕਰੀਦਾ ਹੈ, ਛੋਟਾ ਪਿਸਤੌਲ ਹੈ। ਹਾਂ, ਇੱਥੇ ਚੈਂਬਰ ਤੇ ਚੜਾ ਕੇ ਰੱਖਦੇ ਜੀ ਇੱਥੇ। ਆਹ ਵੇਖੋ ਨੀਲੀ ਰਾਵੀ ਜਿਵੇਂ, ਆਹ ਵੀ ਨੀਲੀ ਰਾਵੀ ਦੀ ਗੁਰਨਾਮ ਭਾਈ ਦੀ। ਇਹਨਾਂ ਨੂੰ ਖੇਡ ਦਾ ਨੀਲੀ ਮੱਝਾਂ ਨਹੀਂ ਹੋਇਆ, ਇਹਨੂੰ ਵੈੜ ਆ ਗਿਆ ਇੱਕ ਸਾਨੂੰ। ਠੀਕ ਆ, ਠੀਕ ਆ, ਥਾਣੇ ਨੂੰ ਇੱਕ ਦਿੱਤਾ ਜੀ, ਇਹਨੂੰ ਇੱਕ ਦਿੱਤਾ ਜੀ ਨੀਲੀ ਰਾਵੀ ਦਾ, ਕਿਉਂਕਿ ਬਾਰਡਰ ਏਰੀਆ ਦੋਸਤੋ, ਕਿਤੇ ਨਾ ਕਿਤੇ ਨੇੜੇ ਤੇੜੇ ਜਦੋਂ ਕੋਈ ਮਾਲ ਨਿਕਲਦਾ ਵੇਚਣ ਦਾ ਕੋਈ ਚਾਹਵਾਨ ਹੁੰਦਾ, ਤੇ ਵਪਾਰੀ ਵੀਰ ਚਾਹੇ ਭਾਈ ਦਲੇਰ ਬਾੜ ਦੀ ਗੱਲ ਕਰ ਲਈਏ ਚਾਹੇ ਹੋਰ ਵਪਾਰੀਆਂ ਦੀ ਗੱਲ ਕਰ ਲਈਏ, ਵੀਰਾਂ ਦੀ ਉਸ ਨੇੜੇ ਬੰਨੇ ਤੁਰ ਫਿਰ ਕੇ ਜਿਹੜਾ ਨਿਕਲਦਾ ਰਹਿੰਦਾ ਏਰੀਆ ਨਾ, ਇਹਦੇ ਵਿੱਚ ਭੂਰਿਆਂ ਤੋਂ ਲੈ ਕੇ ਤੇ ਇਧਰ ਖਾਲੜ ਏਰੀਏ ਤੋਂ ਲੈ ਕੇ ਇੰਨੇ ਇੰਨੇ ਚ ਸਾਡੇ ਮਾਲ ਉਧਰੋਂ ਆਇਆ ਹੈ, ਉਹੋ ਹੀ ਰਵਾ ਸਾਡੇ ਤੁਰਿਆ ਆਉਂਦਾ ਹੈ। ਕੋਈ ਮੰਨ ਲਓ ਗਾਂ ਪਛਾਂ 10 ਕਿੱਲੇ ਹੋ ਗਈਆਂ, ਦੂਜਾ ਲੈ ਗਿਆ, ਤੀਜਾ ਲੈ ਗਿਆ, ਇਸ ਤਰ੍ਹਾਂ ਡੰਗਰ ਤੁਰੇ ਹੀ ਫਿਰਦੇ ਆ ਸਾਡੇ ਬਾਰਡਰ 'ਚ। ਇਹ ਸੂਲ ਆ ਆਉਂਦੀਆਂ ਮੱਝਾਂ ਦੁੱਧ ਵਾਲੀਆਂ ਹੀ ਆ ਸਾਰੀਆਂ। ਹੁਣ ਮੰਨ ਲਓ ਕਈ ਵਾਰ ਕਦਾਂ ਦੀ ਛਾਵੇਂ ਪੈਣਾ, ਇਹਦੇ ਥੱਲੇ ਵੀ ਦੁੱਧ 10 ਲੀਟਰ ਜੇ, ਇਹਦੇ ਥੱਲੇ ਵੀ 10 ਲੀਟਰ ਜੇ ਦਾ ਕੱਦ ਨਾ ਵੇਖਿਓ। ਪਰ ਦੁੱਧ ਦੁੱਧ ਵਾਦ ਵਾਸਤੇ ਜਿਹੜੀ ਦੋਸਤੋ ਵੱਖਰੀ ਗੱਲਬਾਤ ਆ,
ਤੇ ਹੁਣ ਕਿੰਨਾ ਥੱਲੇ ਦਿੱਤੇ ਸੀ ਇਹਦੇ ਥੱਲੇ 10 ਲੀਟਰ 9 ਦੇ ਭੇਜਣੀ ਆ ਅੱਛਾ ਜੀ ਹਾਂ 10 ਲੀਟਰ ਆ ਵੈਸੇ ਪਰ 9 ਲੀਟਰ ਤੇ ਬਾਈ ਦਲੇਰ ਪਾਟ ਕਹਿੰਦਾ ਵੀ ਸੌਦਾ ਜਿਹੜਾ 9 ਬਾਰ 9 ਦਾ ਕਰਿਓ ਠੀਕ ਆ ਕੋਈ ਵੀਰ ਆਪ ਤੁਸੀਂ ਥੱਲੇ ਕਰ ਸਕਦੇ ਆ ਕੇ ਕਰੇ ਜੇ ਇੱਥੇ ਆ ਗਿਆ ਆਪਣੀ 2 ਡੈਂਗ 4 ਦੇ 3 ਡੈਂਗ ਆਪਣੇ ਕੋਲ ਰਹਿ ਸਕਦਾ ਕੋਈ ਪ੍ਰੋਬਲਮ ਨਹੀਂ ਠੀਕ ਆ ਜੀ ਠੀਕ ਆ ਥੋੜਾ ਵੀ ਆਪਾਂ ਦੇਖੋ ਫੇਰ ਤੁਹਾਡੀ ਠੀਕ ਆ ਲਓ ਜੀ ਠੀਕ ਆ ਬਾਕੀ ਦੋਸਤੋ ਜਦੋਂ ਓਨਰ ਮਾਲਕ ਕਹਿੰਦਾ ਵੀ ਤਸੱਲੀ ਕਰੋ ਬਹੁਤੇ ਵੀਰ ਨਿਰਭਰ ਹੋ ਜਾਂਦੇ ਹੋ ਤੁਸੀਂ ਵਪਾਰੀ 'ਤੇ ਵੀ ਤਸੱਲੀ 'ਤੇ ਤੁਸੀਂ ਆਪਦੀ ਕਲਾ ਦਿਓ ਉੱਥੇ ਦੋਸਤੋ ਪੰਜ ਉਂਗਲਾਂ ਬਰਾਬਰ ਨਹੀਂ ਕੋਈ ਵਪਾਰੀ ਚੰਗੇ ਆ ਜਿੰਨੀ ਤਸੱਲੀ 'ਤੇ ਆਪਦੇ ਕਲਾ ਸਕਦੇ ਉਹਦੇ ਕਲਾਉਂਦੇ ਵੀ ਆ ਪਰ ਕਈਆਂ ਦਾ ਵਾਹਵਾ ਸੂਤ ਆਇਆ ਦੋਸਤੋ ਠੱਗੀਆਂ ਵੀ ਬਹੁਤ ਜ਼ਿਆਦੀਆਂ ਗਈਆਂ ਜੀ ਬਸ ਬਸ ਹੁਣ ਇੱਧਰੋਂ ਮੰਨ ਲਓ ਕੀ ਇਹਨੂੰ ਆਉਂਦੇ ਆਪਾਂ ਰਾਜਸਥਾਨ 'ਚੋਂ ਉਹ ਕਿਸੇ ਵੀਰ ਨੇ ਪੈਸੇ ਪਵਾਲੇ ਖਾਤੇ 'ਚ 5000 ਪਵਾਲਿਆ ਗੱਡੀ ਲੈ ਕੇ ਤੁਰ ਪਏ ਆ 5 ਫੇਰ ਪਵਾਲਿਆ ਗੱਡੀ ਵਿਗੜ ਗਈ ਆ ਤੇ ਕੁਛ ਲੱਦਿਆ ਹੁੰਦਾ ਤੇ ਗੱਡੀ ਵਿਗੜਦੀ ਭੁਲੇਖੇ ਨਾ ਲੋਕਾਂ ਨੂੰ ਲੋਕ ਲੁੱਟੀ ਜਾਂਦੇ ਆਪਣਾ ਤੇ ਘਰ ਬੂਹਾ ਐਡਰੈਸ ਸਾਰਾ ਆਉਂਦਾ ਇੱਥੋਂ ਕਿਤੇ ਆਪਾਂ ਜਾ ਨਹੀਂ ਸਕਦੇ ਬੇਸ਼ੱਕ ਆਪਾਂ ਨੂੰ ਚੌਂ ਮੱਝਾਂ ਦੇ ਕੋਈ ਪੈਸੇ ਪਾ ਦੇ ਨਾ ਆਪਾਂ ਜਿੰਦਾਬਾਦ ਹੀ ਰਹਾਂਗੇ ਤਸੱਲੀ ਕਰਾ ਦਿਓ ਜਿਹੜੇ ਪਰ ਕਾਰਨ ਇਹ ਵੀ ਅਸੀਂ ਤਾਂ ਡਰਦੇ ਆ ਵੀ ਮੰਨ ਲਓ ਕਿਤੇ ਜਾ ਕੇ ਵੀਰ ਨੂੰ ਦੂਰ ਨੇੜੇ ਟਿਕਾਣਾ ਲਾਉਣਾ ਪਵੇ ਫਿਰ ਆਹ ਗੱਲ ਅਸੀਂ ਪਹਿਲਾਂ ਕਰਦੇ ਆ ਵੰਗਾ ਪਾਉਣਾ ਜੇ ਮਾੜਾ ਜਾ ਗਲੇਰ ਪਾਟ ਦੇ ਕੋਲੇ 4 ਪਸ਼ੂ ਸੀ ਵੀ ਡਿਟੇਲ ਜਿਹੜੀ ਆ ਤੁਹਾਨੂੰ ਤਸੱਲੀ ਨਾਲ ਮਿਲ ਗਈ ਆ ਹਾਂਜੀ ਠੀਕ ਆ ਤੇ ਜਿੰਨਾ ਕੁਛ ਹੋ ਸਕਦਾ ਸੀ ਵੈਰੀਫਾਈ ਕਰਤਾ ਤਸੱਲੀ ਕਰਵਾਤੀ ਆ ਧਾਰਾ ਮਾਰ ਕੇ ਕਈ ਵਾਰ ਦੋਸਤੋ ਸਾਹ ਵਾਲੀ ਚੀਜ਼ ਆ ਵੀ ਇੱਥੋਂ ਜਾ ਕੇ ਪਤਾ ਨਹੀਂ ਕੋਈ ਥਾਣੇ ਦੇ ਵਿੱਚ ਕਿਸੇ ਵੀ ਨਾ ਵੀ ਹੋ ਜਾਓ ਬਾਅਦ ਦੀਆਂ ਗੱਲਾਂ ਨੇ ਉਹ ਆਪਣੇ ਆਣ ਜਾਣ ਦੇ ਮੁਕੱਦਰਾਂ ਦੀਆਂ ਖੇਡਾਂ ਨੇ ਕਰਾਜ ਵੀ ਆਪਾਂ ਚੱਲਦੀ ਵੀਡੀਓ ਜੇ ਹੋਰ ਵਜਨ ਕਰਦੇ ਆ ਉਹ ਵਾਜ ਜਾਣਾ 4 ਮਹੀਨੇ ਦੀ ਗੱਬਣ ਹਾਂਜੀ 5 ਦਿਨਾਂ ਤੱਕ ਜਾ ਕੇ ਚੈੱਕ ਕਰਾ ਸਕਦਾ 7 ਦਿਨਾਂ ਦੇ ਵਿੱਚ ਚੈੱਕ ਕਰਾ ਸਕਦਾ ਹੈ ਮੰਨ ਲਓ ਕੋਈ 2 ਮਹੀਨਿਆਂ ਨੂੰ 3 ਮਹੀਨਿਆਂ ਨੂੰ ਜਾ ਕੇ ਕੋਈ ਆਪਣੇ ਨਾਲ ਫਾਲਟ ਪਾਵੇ ਗਰਮੀ ਆ ਕੋਈ ਵੰਡ ਪਾ ਦੇ ਕੋਈ ਫਾਲ ਸੁੱਟ ਦਿਓ ਕੋਈ ਜ਼ਿੰਮੇਵਾਰੀ ਨਹੀਂ ਆਪਣੀ ਆਪਣੀ ਜ਼ਿੰਮੇਵਾਰੀ ਆ ਕੋਈ 10 ਦਿਨਾਂ ਦੇ ਵਿੱਚ ਆਪਾਂ ਨੂੰ ਦੱਸਦੇ ਵੀ ਸੂਣ ਵਾਲੀ ਹੈ ਅਤੇ ਖਾਲੀ ਅਸੀਂ ਹੱਥੀਂ ਆਪਦੇ ਚੈੱਕ ਕਰਾਈਆ ਜਾਣੀ ਇਸ 25 ਤਰੀਕ ਨੂੰ 4 ਤੋਂ 5 ਮਹੀਨਾ ਲੱਗਣਾ ਜੀ ਠੀਕ ਹੈ ਇਹ ਮੈਂ ਵਾਰ ਵਾਰ ਗੱਲ ਆਉਂਦਾ ਜੀ ਠੀਕ ਹੈ ਹਾਂ ਅਤੇ ਫਿਰ ਵੀ ਆਉਂਦਾ ਰਹੂੰਗਾ ਕਿਸੇ ਗੱਲੋਂ ਨਾ ਇਹ ਗੱਲੋਂ ਠੀਕ ਹੈ ਹਾਂ ਲੋ ਵੀ ਦੋਸਤੋ ਇਹ ਨਾਗਾ ਤੇ ਡਿਟੇਲ ਤੁਹਾਨੂੰ ਜਿਹੜੀ ਸਾਂਝੀ ਕਰਤੀ ਆ ਜਿਹੜੇ ਪਸ਼ੂ ਦੀ ਤਸੱਲੀ ਕਰਾਉਣੀ ਆ ਉਹਦੀ ਕਰਵਾ ਦਿਓ ਠੀਕ ਆ ਮੌਕੇ ਤੇ ਘਰ ਪਹੁੰਚ ਕੇ ਕਰ ਲਿਓ ਤਸੱਲੀ ਹਾਂਜੀ ਦੱਸੋ ਜੀ ਮੁੱਲ ਕਿੰਨਾ ਇਹਦਾ ਮੁੱਲ 60,000 ਰੁਪਇਆ ਅੱਛਾ ਜੀ ਇਹ 55 ਦੀ ਆਣ ਆ 55 ਦੀ ਪੂਰੇ 55 ਦੇ ਦੇਣਾ ਠੀਕ ਹੈ ਦੁੱਧ 10 ਲੀਟਰ ਨੂੰ 9 ਚ ਭੇਜਾਂਗੇ ਠੀਕ ਹੈ ਜੀ ਹਾਂ ਲਓ ਭਰਾਵੋ ਠੀਕ ਆ
ਤੇ ਕਿਲੋ ਖੰਡ ਘੱਟ ਦੱਸ ਕੇ ਤੇ ਵੱਧ ਨਿਕਲੋ ਜਿਹੜੀ ਜਿਹੜੀ ਗੱਲ ਮੈਂ ਪਹਿਲਾਂ ਕੀਤੀ ਨਿਕਲਣਾ ਉਹੀ ਆਪਣਾ ਪਰ ਕਾਰਨ ਇਹ ਆ ਵੀ ਜਦੋਂ ਜਾ ਕੇ ਦੁੱਧ ਅਗਲੇ ਚੋਇਆ ਕੋਈ 100 ਗ੍ਰਾਮ ਵੱਧ ਨਿਕਲ ਹੁੰਦਾ ਨਾ ਮਾਲਾ ਚੋਂਦਿਆਂ ਚੋਂਦਿਆਂ ਤੇ ਅਗਲੇ ਦੀ ਰੂਹ ਖੁਸ਼ ਹੋ ਜਾਂਦੀ ਆ ਜੇ ਮਾਲਾ ਜਾ ਕੇ ਦੁੱਧ ਹੀ 2-2 ਕਿਲੋ ਉੱਠ ਜਾਂਦਾ ਨਾ ਇੱਕ ਉਹਨੇ ਪੈਸੇ ਦਿੱਤੇ ਹੁੰਦੇ ਤੇ ਉਹ ਗਾਲਾਂ ਕੱਢਦਾ ਪਤਾ ਕੀ ਗੱਲ ਉਹ ਉਹਨੇ ਵੀ ਧੀਆਂ ਪੁੱਤਾਂ ਦੇ ਜਾ ਕੇ ਮੂੰਹ 'ਚ ਪਾਉਣਾ ਪੈਸੇ ਕੀ ਤਾਂ ਕਿਸ ਤਰ੍ਹਾਂ ਬਣਾ ਕੇ ਲਿਆਉਣੇ ਆ ਆਪਾਂ ਵੀ ਸਾਰੀ ਦਿਹਾੜੀ ਫਿਰ ਕੇ ਆਪਦੀ ਕਿਰਤ ਕਰਨੀ ਆ ਆਪਾਂ ਕਿਸੇ ਨੂੰ ਕਿਸੇ ਦਾ ਦਿਲ ਨਹੀਂ ਦਿਖਾਉਣਾ ਬਿਲਕੁਲ ਹਾਂ ਇਹ ਨਹੀਂ ਕਿਸੇ ਗੱਲੋਂ ਨਾ ਆਪਣਾ ਹੀ ਦਿਲ ਦੁਖੇ ਮਾਲਕ ਜਿਹੜਾ ਦੇਣਾ ਉਹਨੇ ਦੇਣਾ ਹੀ ਦੇਣਾ ਹਾਂ ਤੇ ਭਾਜੀ ਇੱਕ ਨੰਬਰ ਆਪਣੇ ਬੋਲ ਨੰਬਰ ਹੈਗਾ ਜੀ 97792-90006 97792-90006 ਪਿੰਡ ਹੈਗਾ ਇਹ ਡੱਲ ਨਾਮ ਹੈਗਾ ਇਹ ਦਲੇਰ ਸਿੰਘ ਬਿਲਕੁਲ ਜੀ ਹਾਂਜੀ ਦਲੇਰ ਸਿੰਘ ਬਾਹਰ ਦੇ ਕੋਲੇ ਦੋਸਤੋ ਆਏ ਆਪਾਂ ਠੀਕ ਆ ਤੇ ਪਹਿਲਾਂ ਕਬੱਡੀ ਦੇ ਵਿੱਚ ਵੀ ਚੰਗਾ ਚੰਗੀਆਂ ਸੋਹਣੀਆਂ ਮੱਲਾਂ ਮਾਰੀਆਂ ਨੇ ਤੇ ਹੁਣ ਵਪਾਰ ਦੇ ਵਿੱਚ ਵੀ ਜਿਹੜਾ ਦੋਸਤੋ ਧੂੜ ਕੱਢੀ ਪਈ ਆ ਬਾਈ ਦਲੇਰ ਬਾੜ ਨੇ ਤੇ ਪਸ਼ੂ ਜਿਹੜੇ ਨੀਲੀ ਰਾਵੀ ਦੇ ਵੀ ਆਉਂਦੇ ਆ ਤੁਹਾਡੇ ਜਿੰਨੇ ਵੀ ਹੁੰਦੇ ਆ ਰੂਬਰੂ ਕਰੀਦੇ ਆ ਚਾਹੇ ਮਹੀਨੇ 'ਚ 5 ਅਪਡੇਟਾਂ ਦਿੱਤੀਆਂ ਜਾਣ ਚਾਹੇ 10 ਦਿੱਤੀਆਂ ਜਾਣ ਉਹ ਸਾਹਮਣੇ ਜ਼ਰੂਰ ਕਰੀਦੇ ਆ ਪਸ਼ੂ ਅਤੇ 2 ਨਗ ਬਾਈ ਗੁਰਲਾਲ ਕਹਿੰਦਾ ਵੀ ਰੱਖੀਦੇ ਆ ਨੀਲੀ ਰਾਵੀ ਦੇ ਕਿਉਂਕਿ ਡਿਮਾਂਡ ਇੱਕ ਬੰਦੇ ਦਾ ਵਿਊ ਬਣ ਜਾਂਦਾ ਵੀ ਜੇ ਦਲੇਰ ਬਾਈ ਬਾਹਰ ਆ ਗਿਆ ਨਾ ਕੈਮਰੇ 'ਤੇ ਤਾਂ 2-2 ਮੱਝਾਂ ਵੇਖਣ ਦੇ ਵਿੱਚ ਮਿਲ ਜਾਂਦਾ ਜ਼ਿਲ੍ਹਾ ਜੋ ਭੈਣਾਂ ਵੀ ਡੰਗਰ ਮੇਰੇ ਤੋਂ ਖੜਦੀਆਂ ਭਰਾ ਵੀ ਖੜਦੇ ਆ ਹਾਂਜੀ ਉਹਨਾਂ ਦੀ ਡਿਮਾਂਡ ਹੁੰਦੀ ਆ ਵੀ ਵੀਰ ਜੀ ਸਾਨੂੰ ਨੀਲੀ ਦੀ ਮੱਝ ਦਿਓ ਕੋਈ ਹਾਂਜੀ ਅਤੇ ਮੈਂ ਤਾਂ ਕਰਕੇ ਨਾ ਵੀ ਭਾਵੇਂ ਮੰਨ ਲਓ ਤਾਜ਼ੀਆਂ ਸੂਈਆਂ ਚਾਹੇ ਕਿੱਦਾਂ ਵੀ ਜਿਸ ਤਰ੍ਹਾਂ ਵੀ ਹੈਗੀਆਂ ਮੰਨ ਲਓ ਕਿਸੇ ਨਾ ਕਿਸੇ ਨੂੰ ਇੱਕ ਪੀਸ ਤੇ ਜ਼ਰੂਰ ਦਾ ਵਿੱਚ ਆਵੇ ਉਹ ਮੇਰਾ ਭਰਾ ਫੋਨ ਤਾਂ ਮੈਨੂੰ ਲਾ ਸਕਦਾ ਹੈ ਨਾ ਵੀ ਯਾਰ ਹੈਗੀ ਤੇ ਦੇ ਦੇ ਮੱਝ ਦੇ ਦੇ ਹਾਂ ਅਤੇ ਬਾਕੀ ਡੰਗਰ ਪਿਛਲੀ ਵਾਰ ਵੀ ਤੁਸੀਂ ਵੀਡੀਓ ਪਾਈ ਵੀਡੀਓ ਪਾ ਕੇ ਮੇਰੇ ਹਿਸਾਬ ਨਾਲ ਤੁਸੀਂ ਛੱਡੀ ਜਦੋਂ ਸਵੇਰੇ 6 ਵਜੇ ਅਤੇ 7-8 ਵਜੇ ਦਿਨ ਸਾਰਾ ਮਾਲ ਵੇਖਿਆ ਆ ਤਿੰਨੇ ਮੱਝਾਂ ਵੇਖੀਆਂ ਠੀਕ ਆ ਜੀ ਹਾਂ ਚਲੋ ਮਿਹਰਬਾਨੀ ਭਾਜੀ ਬਾਠ ਸਾਹਿਬ ਅਤੇ ਅੱਜ ਦੋਸਤੋ ਇਹੋ ਪਸ਼ੂ ਸੀ ਆਪਣੇ ਠੀਕ ਆ ਅਤੇ ਸੰਪਰਕ ਨੰਬਰ ਲਗਾਤਾਰ ਬਾਈ ਦਲੇਰ ਬਾੜ ਦੇ ਥੱਲੇ ਚੱਲਣ ਡਿਆ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।